अमृतसर के इलाका मोकमपुरा विखे वाटर सप्लाई की पाइप पाने पुट्टी गई सड़क की मरम्मत न होने इलाके के लोगों को भारी मुश्किलों का सामना करना पै रहा है, जिस के चलद अज इलाका निवासियों ने चरणजीत सिंह मानती पहलवान की अगवाई में खुद ही पैसे इकट्ठे करके सड़क की मरम्मत का काम शुरू करवा दिता गया। इस मौके जानकारी देंदे हुए चरणजीत सिंह मानती पहलवान और इलाका निवासियों ने कहा है कि सानू सिटी तो शुरू होकर मोकमपुरा चौंक तक जाने वाली सड़क से वाटर सप्लाई की पाइप पाने पुट्टी गई सड़क की लगभग 2 महीने बीतने तो बाद भी मरम्मत ना होने इलाके के लोगों का जीना मुहाल हो गया है, लोगों का काम भी प्रभावित हो रहा है। उन्होंने कहा कि इस सड़क को बनवाने लिए असी हुण तक संबंधित अधिकारियों मिलकर कई बार फरियादा कर चुके हैं, पर सारे ही अधिकारियों ने लारे लप्पे लगाने सिवा कोई काम नहीं किया, जिस कारण हुण इलाका निवासियों ते राहगीरां भारी रोस की लहर है। उन्होंने कहा कि सरकार के काम सानू खुद करने पै रहे हैं। उत्थे उन्होंने कहा कि आम आदमी पार्टी को भारी बहुमत नाल बड़ियां उम्मीदों नाल जिताया सी, पर बदलाव सिर्फ विधायकों और मंत्रियों का आया है, आम जनता अज भी परेशान है। उन्होंने मांग की है कि सरकार को लोगों के मुश्किलों का हल करना चाहिए है। मेरा नाम जी चरणजीत सिंह महानती पहलवान, वार्ड नंबर पुरानी 22 का सेवादार जो कि हुण 28 है। मामला यह है जी, जदों की आप सरकार बनी है गल्लां बदलाव दियां करदियां सी। तुहानूं मैं दसना चाहुंदा वां कि बदलाव तो हो ही गया आ, जो कि एक सरकारी काम तुसीं वेख भी सकदे हो, तुसीं खुद आप वेख्या आ कि सरकारी काम जो एक हैगा सी असीं उह आप प्राइवेट काम करवा रहे हां मजदूरां कोलों। आप साढ़े वर्कर टाइलां चुक चुक के ला रहे आ, जो कि एक जिन फर्ज जिन्हां दा हैगा सी सरकार दा, जिन्हां नूं करवाउणा चाहीदा सी उह करवा नहीं रहे, ते आ प्राइवेट बंदे लवा के ही काम करवा रहे हैं। रोड की होया कि एक इत्थे पाइप ही वाटर सप्लाई जो टुट गई ही, अज तो 2 महीने पहलों की गल आ, उदों की सारी चौंक टुटा ही होया। तुसीं आप ही वेख्या है कि सन सिटी मोड़ तो लैके काफ़ी अगों तक जी अपना मोगमपुरे तक चौंक है जरा, उतों तक इतों कोई पिछे थले नीचे पाइप पई आ, सारी सड़क पुड़ती आ, बनी बनाई सड़क ही जी पुड़ती आ। इतों के लोग इन्ने परेशान होए पे आ, इन्ने ज़्यादा परेशान होए पे आ, कई वेख्या मैं दुकान से दुकानदारी गाहकदारी घट गई आ, सवेर तो लैके शाम तक घटा ही घटा घटा ही घटा। बड़ी बार असी अपना दफ्तर जाके भी दस्या कि चलो ठीक है जे तुसी सड़क पुट्टी आ, इत्थे पानी दी कोई ना कोई पानी तरोंकिया जाए जां किसे ना किसे तरीके जां सड़क दोबारों बनाई दित्ती जाए, पर सरकार दे कान ते कोई जू नहीं सरकदी। इत्थों दे मैं वेख्या कई हुण असीं सवेर तो शाम अपने दफ्तर ही बैठदे आ, सानू अपने मूँह बन्ने पैंदे आ कि कोई ना कोई इह बीमारी का शिकार ना हो जाइए। ਸਾਡੇ ਇਸ ਹਲਕੇ ਦੇ ਆਪਣਾ ਜੀਵਨਜੋਤ ਕੌਰ ਜੀ MLA ਮਿਲੇ ਉਹਨਾਂ ਨੂੰ? ਨਹੀਂ, ਉਹਨਾਂ ਨੂੰ ਨਹੀਂ ਮਿਲੇ ਜੀ। ਏਰੀਏ 'ਚ ਵੇਖੋ ਜੀ, ਜਦੋਂ ਦੇ ਜਿੱਤੇ ਆ ਮੇਰੇ ਹਿਸਾਬ ਨਾਲ ਸਾਡੀ ਵਾਰਡ 'ਚ ਤਾਂ ਇੱਕ ਵਾਰ ਨਹੀਂ ਪਹੁੰਚੇ, ਅਤੇ ਚਲੋ ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਤੁਹਾਨੂੰ ਲੋਕਾਂ ਨੇ ਵੋਟਾਂ ਬਦਲਾਵ ਨੂੰ ਪਾਈਆਂ ਸੀ, ਪਰ ਇੱਥੇ ਬਦਲਾਵ ਤਾਂ ਕੁਝ ਹੋਰ ਹੀ ਹੋ ਰਿਹਾ ਆ। ਗੁੰਡਾਗਰਦੀ ਸ਼ਰੇਆਮ ਵੱਧ ਗਈ ਆ, ਤੁਸੀਂ ਵੇਖਿਆ ਹੀ ਹੋਊਗਾ, ਕੱਲ੍ਹ ਦੀ ਹੀ ਗੱਲ ਆ, ਮੇਰੀ ਵਾਰਡ ਦੇ ਵਿੱਚ ਆਪਣਾ ਪ੍ਰਵਾਸੀ ਪਰਿਵਾਰ ਹੀ ਜੋ ਰਾਤ ਦੇ 11-12-1 ਵਜੇ ਆਪਣੇ ਹੋਟਲਾਂ ਹੀ ਕੰਮ ਕਰਕੇ ਵਾਪਸ ਹੁੰਦੇ ਆ। ਇੱਕ ਦਿਨ ਦੀ ਗੱਲ ਨਹੀਂ ਆ, ਡੇਲੀ ਦੀ ਗੱਲ ਆ, ਲੁੱਟਾਂ ਖੋਹਾਂ ਡੇਲੀ ਹੀ ਹੁੰਦੀਆਂ ਰਹਿੰਦੀਆਂ ਆ ਇਲਾਕੇ ਦੇ ਵਿੱਚ, ਅਤੇ ਕੋਈ ਵੀ ਇਸ ਮਲਕੀ ਬਦਲਾਵ ਜਿਹੜੀ ਗੱਲ ਕਰਦੇ, ਬਦਲਾਵ ਫਿਰ ਇਹੋ ਹੀ ਹੋ ਰਿਹਾ ਆ। ਬਦਲਾਵ ਇਹ ਹੋ ਰਿਹਾ ਕਿ ਇਹ ਆਪਣੇ ਵਿਆਹ ਕਰਵਾ ਰਹੇ ਆ, ਹੁਣ ਤੁਸੀਂ ਵੇਖਿਆ ਬਦਲਾਵ ਕੀ ਹੈਗਾ ਆ ਕਿ ਇਹ ਗੱਲ ਕਰਦੇ ਇਮਾਨਦਾਰੀ ਦੀ ਇਹਨਾਂ ਦੇ ਆਪਣੇ ਹੀ ਨੇਤਾ ਜਿਹੜੇ ਹੈਗੇ ਆ ਭ੍ਰਿਸ਼ਟਾਚਾਰੀ ਦੇ ਵਿੱਚ ਫੜੇ ਜਾ ਰਹੇ ਆ। ਅਤੇ ਮੈਂ ਦੱਸਣਾ ਚਾਹੁੰਦਾ ਪਹਿਲਾਂ ਤੋਂ ਇਹ ਜਿਹੜੇ MLA ਹੈਗੇ ਆ, ਪਹਿਲਾਂ ਆਪਣਾ PA ਜਨਤਨ ਕਰਨ ਕਿ ਇਹਨਾਂ ਦਾ PA ਕਿਹੜਾ ਹੈਗਾ ਆ। ਹਾਂਜੀ, ਇੱਕ ਮੈਂ ਹੋਰ ਦੱਸਣਾ ਚਾਹੁੰਦਾ, ਜਦੋਂ ਕੋਈ MLA ਫੜਿਆ ਜਾਂਦਾ ਇਹਨਾਂ ਦਾ, ਅਤੇ ਫਿਰ ਇਹ ਦੱਸਦੇ ਆ ਕਿ ਚਾਰ ਇਹਨਾਂ ਦੇ MLA ਦੇ PA ਆ। ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਇੱਕ PA ਹੈਗਾ ਆ ਜਿਹੜਾ, ਉਹ ਦੱਸ ਦੇਣ ਕਿ ਸਾਡਾ ਇਹ PA ਹੈਗਾ ਆ। ਰੋਡ ਵੇਖੋ ਜੀ, ਜਿਹੜਾ ਆਪ ਵੇਖੋ ਹਲਕੇ ਦੇ ਵਿੱਚ ਵੈਸੇ ਤਕਰੀਬਨ ਜਿੰਨੇ ਵੀ ਕੰਮ ਹੋ ਰਹੇ ਆ, ਵੇਖਿਆ ਇਹ ਪਿਛਲੇ ਟਾਈਮ ਜਦੋਂ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਉਦੋਂ ਦੇ ਹੀ ਟੈਂਡਰ ਲੱਗੇ ਆ, ਮੇਰੇ ਹਿਸਾਬ ਨਾਲ ਕੋਈ ਮੁਸ਼ਕਲ ਹੀ ਆ ਕੋਈ ਨਵਾਂ ਟੈਂਡਰ ਲੱਗਾ ਹੋਊਗਾ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਚਲੋ ਜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਆ, ਅਤੇ ਉਹਨਾਂ ਨੂੰ ਮਤਲਬ ਕਿ ਤੁਸੀਂ ਲੋਕਾਂ ਨੇ ਇਹ ਸੋਚ ਕੇ ਵੋਟਾਂ ਪਾਈਆਂ ਸੀ ਕਿ ਕੋਈ ਤੀਸਰੀ ਧਾਰ ਆਊਗੀ ਬਦਲਾਵ ਕਰੂਗੀ, ਪਰ ਬਦਲਾਵ ਇੱਥੇ ਉਲਟੀ ਹੋ ਗਿਆ ਆ। ਅਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਵਿੱਚ ਮੈਂ ਦਾਅਵੇ ਨਾਲ ਕਹਿੰਦਾ ਵਾਂ ਕਿ ਇਹ ਵੱਧ ਤੋਂ ਵੱਧ 3-4 ਸੀਟਾਂ ਹੀ ਲੈ ਕੇ ਜਾਣਗੇ, ਇਸ ਤੋਂ ਵੱਧ ਇਹਨਾਂ ਦੀ ਮਤਲਬ ਕਿ ਹੈ ਨਹੀਂ ਅਸੀਂ ਤਾਂ ਲੈ ਕੇ ਜਾਣ ਜੋ ਹਾਲਾਤ ਆ। ਹਾਂਜੀ ਸਰ, ਮੇਰਾ ਨਾਮ ਸੁਭਾਸ਼ ਚੰਦਰ ਉਰਫ ਪੋਪੀ ਕਰਕੇ ਮੈਨੂੰ ਸਾਰੇ ਲੋਕ ਜਾਣਦੇ ਆ, ਅਤੇ ਮੇਰਾ ਵਾਰਡ ਨੰਬਰ 22 ਨਿਊ ਰਜੇਸ਼ ਨਗਰ। ਵੇਖੋ ਜੀ, ਇੱਥੇ ਨਾ ਕੁਛ ਚਿਰ ਪਹਿਲਾਂ ਜਿਹੜੀ ਕੰਪਨੀ ਆ ਇੱਕ ਉਹ ਤਾਰਾਂ ਪਾ ਕੇ ਗਈ, ਸਾਰੀਆਂ ਪਾਈਪਾਂ ਤੋੜਤੀਆਂ ਜੀ।
ਪਾਣੀ ਦਾ ਸਾਰੇ ਆਪਣੇ ਬੁਰਾ ਹਾਲ ਹੋ ਗਿਆ ਸੀ ਲੋਕ ਸਾਰੇ ਆਪਣੇ ਤੌਰ ਦੇ ਉੱਤੇ ਜਿਹੜੇ ਠੀਕ ਕਰਨ ਦੇ ਅਤੇ ਮੈਂ ਸ਼ਾਇਦ ਦੇਖਿਆ ਵੀ ਹੋਏਗਾ ਕਿ ਜਿਹੜੇ ਆਪਣੇ ਮਤਲਬ ਕਹਿੰਦਾ ਪਾ ਕੇ ਗਏ ਆ ਕਰਕੇ ਗਏ ਆ ਸੜਕ ਤੋੜ ਗਏ ਆ ਅਤੇ ਅਸੀਂ ਆਪਣੇ ਮਤਲਬ ਕਿ ਘੱਟਾ ਮਿੱਟੀ ਇੰਨੇ ਆ ਕਿ ਕਾਰਪੋਰੇਸ਼ਨ ਨੇ ਵੀ ਨਹੀਂ ਧਿਆਨ ਦਿੰਦੀ ਕਿ ਜਿਹੜੇ ਠੇਕੇਦਾਰ ਜਿਹੜੇ ਕੰਮ ਕਰਕੇ ਜਾਂਦੇ ਨੇ ਉਹ ਕੀ ਪ੍ਰੋਪਰ ਕੰਮ ਕਰ ਰਹੇ ਨੇ ਅਤੇ ਅਸੀਂ ਜਿਹੜੇ ਆਪ ਆਪਣੇ ਜਿਹੜਾ ਹੈਗਾ ਉਹ ਰਿਪੇਅਰ ਕਰ ਰਹੇ ਹੈਗੇ ਆ ਕੰਮ ਕਰ ਰਹੇ ਹਾਂ ਜੀ ਅਤੇ ਸਾਨੂੰ ਇਹ ਕਿੰਨੀ ਦੇਰ ਤੋਂ ਤੋੜੀ ਹੋਈ ਲੋੜ ਇਹ ਕੋ 2 ਮਹੀਨੇ ਹੋ ਗਏ ਲਗਭਗ ਜੀ ਕਿਸ ਵਜ੍ਹਾ ਲਈ ਤੋੜੀ ਇਹ ਕੋਈ ਜਿਹੜੇ ਹੈਗਾ ਜੀ ਉਹ ਪ੍ਰਾਈਵੇਟ ਕੰਪਨੀ ਨੇ ਆਪਣਾ ਜਿਹੜੀ ਸੀਗੀ ਕੋਈ ਤਾਰ ਲੰਘਾਉਣੀ ਸੀਗੀ ਜੀ ਕਿੰਨੀ ਮੁਸ਼ਕਲ ਆ ਰਹੀ ਤੁਹਾਨੂੰ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਜੀ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਹੀ ਹੈ ਜੀ ਕਿ ਸਾਰੀ ਸੜਕ ਟੁੱਟੀ ਹੋਈ ਆ ਚੌਂਕ ਟੁੱਟਿਆ ਹੋਇਆ ਜੀ ਇਹਦਾ ਗਾਹਕੀ ਦਾ ਫਰਕ ਪਿਆ ਸਰ ਗਾਹਕੀ ਦਾ ਤਾਂ ਫਰਕ ਪਿਆ ਹੀ ਆ ਪਰ ਸਰ ਲੋਕਾਂ ਦੀ ਹੈਲਥ ਜਿਹੜੀ ਆ ਕਿੰਨੀ ਕੁ ਜ਼ਿਆਦਾ ਖਰਾਬ ਨਹੀਂ ਹੋ ਰਹੀ ਹੋਵੇਗੀ ਘੱਟਾ ਮਿੱਟੀ ਲੋਕਾਂ ਦੇ ਅੰਦਰ ਜਾ ਰਿਹਾ ਜੀ ਅਤੇ ਮਿਊਂਸੀਪਲ ਅਧਿਕਾਰੀਆਂ ਦਾ ਫਰਜ਼ ਬਣਦਾ ਕਿ ਉਹ ਜੇ ਇਹ ਵੇਖਣ ਕਿ ਜਿਹੜੇ ਠੇਕੇਦਾਰ ਕੰਮ ਕਰਦੇ ਨੇ ਉਹ ਪ੍ਰੋਪਰ ਸਹੀ ਢੰਗ ਨਾਲ ਕੰਮ ਕਰਨ ਉਹ ਜਿਹੜਾ ਹੈਗਾ ਉਹਨੂੰ ਸੜਕ ਨੂੰ ਰਿਪੇਅਰ ਵੀ ਕਰਨ ਜੇ ਕੰਮ ਕਰਾਇਆ ਤਾਂ ਜੀ ਅਸੀਂ ਮੰਗ ਰੱਖਦੇ ਹਾਂ ਕਿ ਜਿਹੜੇ ਆਪਣੇ ਹੈਗੇ ਨੇ ਮਿਊਂਸੀਪਲ ਕਮਿਸ਼ਨਰ ਮਾਣਯੋਗ ਮਿਊਂਸੀਪਲ ਕਮਿਸ਼ਨਰ ਜੀ ਉਹ ਇਸ ਵੱਲ ਧਿਆਨ ਦੇਣ ਇਹ ਵੀ ਦੇਖਣ ਕਿ ਥੱਲੇ ਦੇ ਅਧਿਕਾਰੀ ਵੀ ਕੀ ਕੰਮ ਕਰ ਰਹੇ ਨੇ ਥੱਲੇ ਕੀ ਅਧਿਕਾਰੀ ਜਿਹੜੇ ਅਸੀਂ ਲੋਕ ਕੰਮ ਕਰਦੇ ਹਾਂ ਅਸੀਂ ਆਪ ਇੱਟਾਂ ਲਾ ਰਹੇ ਹਾਂ ਬਣਾ ਰਹੇ ਹਾਂ ਅਤੇ ਸੁਣਦੇ ਵੀ ਖਦਸ਼ਾ ਕਿ ਜਿਹੜੇ ਹੇਠਲੇ ਅਧਿਕਾਰੀ ਨੇ ਇਹ ਆਪਣੇ ਜਾਲੀ ਬਿੱਲ ਪਾ ਰਹੇ ਹੋਣਗੇ ਪੈਸੇ ਬਣਾ ਰਹੇ ਹੋਣਗੇ ਇਸ ਵੱਲ ਵੀ ਧਿਆਨ ਦਿੱਤਾ ਜਾਵੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਉਹਨੂੰ ਵੀ ਬੇਨਤੀ ਕਰਦਾ ਕਿ ਉਹ ਜਿਹੜੇ ਹੈਗੇ ਜਿਹੜੇ ਲੋਕਾਂ ਦੇ ਜੈਨੂਇਨ ਮੁੱਦੇ ਵੀ ਹੈਗੇ ਉਹਨਾਂ ਨੂੰ ਵੀ ਧਿਆਨ ਦੇਣ ਜੀ ਸਾਡੇ ਐਮ ਐਲ ਏ ਇੱਥੇ ਨਜ਼ਰ ਆਉਣਗੇ ਅਤੇ ਮਿਲਣਗੇ ਜੀ ਸਾਡੇ ਕੋਲ ਕੀ ਅਸੀਂ ਸਾਨੂੰ ਪਤਾ ਨਹੀਂ ਸਾਡੇ ਐਮ ਐਲ ਏ ਕਿੱਥੇ ਹੈ ਜੀ ਸਾਡੇ ਐਮ ਐਲ ਏ ਜੀ ਆਪਣੇ ਮੈਡਮ ਜੀ ਆਪਣੇ ਜੀ ਉਹਨਾਂ ਦਾ ਨਾਂ ਹੈ ਜੀ ਨਾ ਹੀ ਉਹਨਾਂ ਦਾ ਭੁੱਲ ਗਿਆ ਇੱਥੇ ਆਉਣ ਸਾਨੂੰ ਮੈਡਮ ਨਵਜੋਤ ਕੌਰ ਜੀ ਇਹ ਸਾਡੇ ਕੋਲ ਮੈਡਮ ਆਉਣ ਸਾਨੂੰ ਪਤਾ ਹੋਵੇ ਜੀ ਅਸੀਂ ਤਾਂ ਉਹਨਾਂ ਦਾ ਕਦੇ ਆਪਣੇ ਇਸ ਇਲਾਕੇ ਦੇ ਵਿੱਚ ਕਦੇ ਉਹ ਸਾਨੂੰ ਨਜ਼ਰ ਹੀ ਨਹੀਂ ਆਉਂਦੇ ਪਰ ਜੇ ਨਹੀਂ ਵੀ ਨਜ਼ਰ ਆਉਣਾ ਲੇਕਿਨ ਜਿਹੜਾ ਕੰਮ ਸਹੀ ਢੰਗ ਨਾਲ ਹੋਵੇ ਜੀ ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਨਾ ਹੋਣ ਜੀ ਬਹੁਤ ਜ਼ਿਆਦਾ ਉਮੀਦਾਂ ਜੀ ਸਾਨੂੰ ਅੱਜ ਵੀ ਅਸੀਂ ਤਾਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਕਿਰਪਾ ਕਰਕੇ ਧਿਆਨ ਦੇਣ ਕਿ ਲੋਕਾਂ ਦੀ ਜਿਹੜੇ ਆ ਸਹੀ ਜੈਨੂਇਨ ਜੋ ਮੰਗਾਂ ਨੇ ਹਾਂਜੀ ਉਹਨਾਂ ਨੂੰ ਜਿਹੜਾ ਉਹ ਧਿਆਨ ਦੇਣ ਅਤੇ ਲੋਕਾਂ ਦੇ ਮਸਲੇ ਹੱਲ ਕਰਨ ਕੀ ਨਾਮ ਤੁਹਾਡਾ ਮੇਰਾ ਨਾਮ ਮਮਤਾ ਕਿਹੜਾ ਲੱਗਾ ਜੀ ਰਜੇਸ਼ ਨਗਰ ਕੀ ਮੁਸ਼ਕਲ ਕੀ ਆ ਰਹੀ ਹੈ ਮੁਸ਼ਕਲ ਇਹ ਹੈ ਕਿ ਸੜਕ ਪੁੱਟ ਕੇ ਛੱਡਤੀ ਆ ਅਤੇ ਸਾਰੀ ਟੁੱਟੀ ਪਈ ਆ ਕੋਈ ਇਹਦੇ 'ਚ ਕੋਈ ਇਹਦਾ ਕੋਈ ਵਾਲੀ ਵਾਰਸ ਹੈਗਾ ਕਿ ਨਹੀਂ ਹੁਣ ਇਹਨੂੰ ਬਣਾਉਣਾ ਵੀ ਚਾਹੀਦਾ ਵਾ ਸਾਰਾ ਮੂੰਹ ਤਾਂ ਘੱਟਾ ਪਿੰਡਾ ਜਦੋਂ ਵੀ ਆਈਦਾ ਉੱਡ ਉੱਡ ਕੇ ਨੰਗਿਆ ਨਹੀਂ ਜਾਂਦਾ ਸਕੂਟਰਾਂ ਤੋਂ ਕਾਰਾਂ 'ਚ ਉਹ ਨਹੀਂ ਸਹੀ ਗੱਡੀਆਂ ਸਭ ਖਰਾਬ ਹੋ ਜਾਂਦੀਆਂ ਕੋਈ ਬਦਲਾਵ ਨਹੀਂ ਹੈਗਾ ਕੋਈ ਬਦਲਾਵ ਨਹੀਂ ਆ ਕੋਈ ਵੀ ਕੋਈ ਕਹਿੰਦੇ ਅਸੀਂ ਝਾੜੂ ਨੂੰ ਵੋਟ ਪਾਵਾਂਗੇ ਅਤੇ ਅਸੀਂ ਘਰ ਘਰ ਤੁਹਾਨੂੰ ਆਹ ਪਹੁੰਚਾਵਾਂਗੇ ਉਹ ਪਹੁੰਚਾਵਾਂਗੇ ਕੁਛ ਵੀ ਨਹੀਂ ਆ ਕੋਈ ਸੜਕ ਨਹੀਂ ਆ ਕੋਈ ਕੁਛ ਨਹੀਂ ਆ ਇਸ ਤਰ੍ਹਾਂ ਹੀ ਆ ਚੱਲਣ ਡਿਆ ਕੋਈ ਬੀਬੀਆਂ ਨੂੰ 1000 ਰੁਪਈਆ ਨਹੀਂ ਐਵੇਂ ਨਾਂ ਦੇ ਲਾਰੇ ਆ ਕੋਈ ਨਹੀਂ ਜਦੋਂ ਇਹਨਾਂ ਨੇ ਕੌਂਸਲਰ ਦੀਆਂ ਵੋਟਾਂ ਖਿਲਾਰਨਾ ਨਾ ਉਦੋਂ ਇਹਨਾਂ ਨੇ ਕਹਿਣਾ ਆ ਜਾਓ ਤੁਹਾਨੂੰ 1000 ਦਿੰਦੇ ਹਾਂ ਅਤੇ ਬੀਬੀਆਂ ਵੀ ਬੜੀਆਂ ਸਿਆਣੀਆਂ ਹੋ ਗਈਆਂ ਹੁਣ ਐਮ ਐਲ ਏ ਕਿਹੜਾ ਜੀਵਨ ਜੋਤ ਨਾ ਹੀ ਨਹੀਂ ਮਿਲੇ ਕੋਈ ਨਹੀਂ ਉਹ ਤਾਂ ਉਦੋਂ ਨਹੀਂ ਆਈ ਜਦੋਂ ਵੋਟਾਂ ਪੈਣੀਆਂ ਸੀ ਉਦੋਂ ਨਹੀਂ ਆਈ ਅਤੇ ਹੁਣ ਉਹਨੇ ਕਿੱਥੋਂ ਆਉਣਾ ਚਾਹੁੰਦੇ ਇਹੋ ਹੀ ਆ ਕਿ ਸੜਕ ਬਣਨੀ ਚਾਹੀਦੀ ਆ ਸੜਕ ਤੋਂ ਬਹੁਤ ਅਸੀਂ ਪਰੇਸ਼ਾਨ ਹਾਂ